वाहिगुरु जी का खालसा, वाहिगुरु जी की फतेह। इस वीडियो राही मैं एक बेनती कर जा रहा कि आप जानते हैं कि समय समय से जोड़े शरारती लोग आ कदे साड़ी कौम के शहीदों कदे साडे गुरु साहबानों टारगेट करते हैं, शरीरक बौद्धिक हमले किए जाते हैं साड़ी कौम से। यहो जी घटना पिछले दिनों वापरी आ, तो मैं अज ही वो वीडियो सुनी आ। किसान यूनियन के आगू ने रुलदू मानसा जी, वो एक समागम के बोल रहे हैं जेडे जून 84 के सिंघां नूं शहादतां नूं समर्पित एक समागम कराया केंद्रीय सिंह सभा वल्लों। बोलदे आ धन गुरु गोबिंद सिंह महाराज सच्चे पातशाह, जिस रहिवर जिस सतगुरु का ना जुबान ते आउंदे ही मतलब कह लो बंदा अपने आप नूं धनता दे योग समझण लग जांदा है। उस महान रहिवर गुरु गोबिंद सिंह महाराज जी रब्बी शख्सीयत उत्ते चिक्कड़ उसालदिआं रोलदू मानसा कहिंदा भी सिखां ने हिंदुआं नाल बहुत वितकरा कीता, ते भी इह वितकरा हुण नहीं होया, इह वितकरा गुरु गोबिंद सिंह तों चलदा आउंदा। आ उन्हां दी जुबान ने बोल कहे ने, तुसीं सुण सकदे हो वख वख चैनलां तों, वीडियो घूम रही मैं अज ही सुनी आ। भाई गुरदास साहिब हुणां ने जदों गुरु की शख्सीयत का जिक्र किया ना, वह कहिंदे ने गुरपुरा निरवैर है निंदक दुखी बेमुख तारे। गुरु निरवैर है, गुरु किसी ना वैर नहीं करता, गुरु किसी ना वितकरा नहीं करता। मूल मंत्र साहब के भी निरवैर का जिक्र असीं पढ़ते हाँ। गुरु का सुभा जो शरण आवे तो सिकंठ लावे, ये बिरध स्वामी छंदा। हुण रुलदू मानसा जी बहुत कुछ बोलिया जा सकता गुरु गोबिंद सिंह महाराज सच्चे पातशाह के पावन इतिहास विचों। तुसीं कह रहे हो गुरु गोबिंद सिंह के समय से हिंदुआं नूं वितकरा हुंदा है, मैं तीन उदाहरण ही देवांगा। नौवें पातशाह की शहादत, नौवें पातशाह जांदे आ दिल्ली, किन्ना दे जुल्म हो रहा सी उदों, कौन आए सी आनंदपुर साहब, हिंदू कश्मीरी पंडित जदों उन्हां दे जनेऊ लै रहे सी, उन्हां दे धर्म नूं उन्हां दी विचारधारा नूं खतरा सी, ते दशमेश पिता 9 साल की उम्र के सीगे, किड्डा जिगरा होएगा अपने बाप नूं तोरिया हो जदों उन्हां ने, पहली गल। दूजी गल, गजनी दे अंदर छज्जू राम हिंदू खत्री दे घर पैदा होए, अरबी फारसी दे बहुत वड्डे विद्वान नंद लाल गोया जी, जिहड़े औरंगजेब दे दरबार अंदर मीर मुंशी कह लो जां उस टाइम एक अध्यापक सीगे अरबी फारसी दे, जिहड़े औरंगजेब दे बच्चों सहजादा मुअज्जम जिहड़े बहादुर शाह दे नां नाल जाने जांदे उन्हां पढ़ाउंदे हुंदे सी, उन्हां दी विद्वता नूं वेख्या ते औरंगजेब ने कहा सी काफरां दे धर्म च नहीं रहना चाहिए, इहनूं मुसलमान बना लो। जदों मौत दे वरंट निकले तो एक हिंदू विद्वान गुरु गोबिंद सिंह की शरण च आया, गुरु गोबिंद सिंह ने कलावे च लैके रखिया, की भरोसा सी नंद लाल जी नूं कि जे औरंगजेब के जुल्मां तो नंद लाल गोया नूं कोई बचा सकदा, गुरु गोबिंद सिंह आनंदपुर साहिब वाला बापू आ। तुसीं कहिंदे हो गुरु गोबिंद सिंह हिंदू, गुरु गोबिंद सिंह दे समय तो हिंदुआं नूं वितकरा हुंदा आ, उह हिंदू विद्वान जी दी जान नूं खतरा सी, उह गुरु गोबिंद सिंह दे चरणां च आया, ते उस नंद लाल गोया जी ने एक गल लिखी आ, उह कहिंदे दुनिया दे लोको कादर ए हर कार गुरु गोबिंद सिंह, बेकसारा यार गुरु गोबिंद सिंह। कहिंदे दुनिया च जिहदा कोई नहीं है, जिहनूं कोई गल ना नहीं लाउंदा, जिहदे सारे सहारे आसरे मुक गए, उन्हां दा सहारा गुरु गोबिंद सिंह है। नंद लाल गोया कि हिंदुआं दे घरे जम्मे हुए विद्वान दे बोल आ, कदे पढ़िओ। अगली गल, 1686 विच भीम चंद ने हिंदू बाकी हिंदू पहाड़ी राजा नाल रल के गुरु गोबिंद सिंह ते हमला किया, पंघाणी का युद्ध होया 1686 च। इन्हां हिंदू पहाड़ी राजा ने गुरु ते हमला किया, पर सिर्फ 2 सालां बाद जदों दिलावर खान औरंगजेब दे हुक्म ते टैक्स ग्राउंड दे लई पहाड़ी राजा तो फौजां लेके आया, पहाड़ी राजा तो टैक्स लैण लई फौजां लेके आया दिलावर खान, अल्फ खां वर्गे, कृपाल चंद पटोचके नूं भीम चंद वर्गियां दे धौन ते गोडा रख्या भी नहीं तां तुहाडियां रियासतां जब्त कर लांगे, नहीं सानू टैक्स दिओ, इह ना टैक्स देण जोगे सी ना औरंगजेब नाल लड़न जोगे सी, इह गुरु गोबिंद सिंह दी शरण च गए हिंदू पहाड़ी राजे, शरण च गए ते गुरु गोबिंद सिंह नूं कहा महाराज सानू मुगलां तों औरंगजेब तों बचाओ, ते गुरु गोबिंद सिंह ने वितकरा नहीं किया, हिंदू पहाड़ी राजा नूं गल ना लाया भी कोई गल नहीं तुहाडे राज भाग सुरक्षित रहने चाहिए। तुसीं कहिंदे गुरु गोबिंद सिंह दे समय तों हिंदुआं नाल वितकरा किया, सुनो ध्यान नाल, जिहड़े हिंदू 1686 च हिंदू पहाड़ी राजे गुरु ते हमला करदे आ, उन्हां हिंदू पहाड़ी राजे नूं जदों मदद की लोड़ पैंदी आ 1688 च नदौण दे मैदान च गुरु गोबिंद सिंह आप मैदाने जंग विच जांदे आ ते दिलावर खां दी फौज नूं हराउंदे आ, अल्फ खां मारिया जाता, तो इतने सिखां वल्लों सोहण चंद भाई मणि सिंह दे भरा शहीद होंदे आ, गुरु गोबिंद सिंह ऐसे उन्हां दी मदद 1688 च सिर्फ 2 सालां बाद, ये निरवैर बिरती आ गुरु की।
ਤੁਹਾਡੀ ਜੀਭ ਕੰਬੀ ਕਿਉਂ ਨਹੀਂ, ਤੁਹਾਡਾ ਅੰਦਰ ਪਾਟਿਆ ਕਿਉਂ ਨਹੀਂ, ਤੁਸੀਂ ਇਹ ਗੱਲਾਂ ਕਹੀਆਂ ਕਿ ਗੁਰੂ ਗੋਬਿੰਦ ਸਿੰਘ ਦੇ ਸਮੇਂ ਤੋਂ ਹਿੰਦੂਆਂ ਨਾਲ ਵਿਤਕਰਾ ਹੁੰਦਾ ਆ। ਤੁਹਾਡੇ ਨਾਲੋਂ ਵੱਧ ਗੁੱਸਾ ਮੈਨੂੰ ਗਿਆਨੀ ਕੇਵਲ ਸਿੰਘ ਤੇ ਆ, ਜਿਹੜੇ ਗੁਰੂ ਗੋਬਿੰਦ ਸਿੰਘ ਦੇ ਭਰੋਸਾਏ ਤਖ਼ਤ ਦਮਦਮਾ ਸਾਹਿਬ ਦੇ ਜਥੇਦਾਰ ਰਹਿ ਕੇ ਗਏ, ਉਹ ਵੀ ਵਿੱਚ ਬੈਠੇ ਸੀ ਸੈਮੀਨਾਰ ਦੇ, ਬੋਲੇ ਨਹੀਂ ਉਹ ਕੇਂਦਰੀ ਸਿੰਘ ਸਭਾ ਵਾਲੇ, ਉਹਨਾਂ ਨੇ ਸੱਦਿਆ ਜੂਨ 84 ਦਾ ਦੇ ਸ਼ਹੀਦਾਂ ਨੂੰ ਸਮਰਪਿਤ ਸੰਮੇਲਨ ਹੋ ਰਿਹਾ ਅਤੇ ਯਾਦ 'ਚ ਬੁਲਾਏ ਕੌਣ ਜਾਂ ਰੁਲਦੂ ਮਾਨ ਸਾਹਿਬ ਦੱਸੂ ਸਾਨੂੰ ਹੈ ਜੂਨ 84 ਬਾਰੇ। ਪਿਆਰੇ ਲਾਲ ਗਰਗ, ਜਿਹੜਾ ਜੂਨ 84 ਦੇ ਘੱਲੂ ਘਾਰੇ ਦੇ ਵਿੱਚ ਸਿੱਖੀ ਹੱਕੀ ਮੰਗਾਂ ਉਠਾਉਣ ਵਾਲਾ ਯੋਧਾ ਬਾਬਾ ਜਰਨੈਲ ਸਿੰਘ, ਉਹਦੇ ਪਿਆਰੇ ਲਾਲ ਗਰਗ ਕਹਿੰਦਾ ਕਿ ਉਹਨੂੰ ਬਾਬਾ ਜਰਨੈਲ ਸਿੰਘ ਨੂੰ ਬੰਦੂਕਾਂ ਨਹੀਂ ਸੀ ਕਹਿੰਦਾ, ਦਮੁੱਖਾਂ ਕਹਿੰਦਾ ਸੀ, ਪ੍ਰੋਨਾਊਂਸੀਏਸ਼ਨ ਬਾਬਾ ਜਰਨੈਲ ਸਿੰਘ ਦੀ ਸੁਣ ਲਓ, ਅੱਜ ਵੀ ਵੀਡੀਓ ਪਈਆਂ, ਜਿਹੜਾ ਬਾਬਾ ਜਰਨੈਲ ਸਿੰਘ ਜੇਠ ਮਲਾਨੀ ਵਰਗੇ ਵਕੀਲਾਂ ਨੂੰ ਇੰਟਰਨੈਸ਼ਨਲ ਪੱਤਰਕਾਰਾਂ ਨੂੰ ਲਾਜਵਾਬ ਕਰ ਦਿੰਦਾ ਸੀ, ਜਿਹਦੀ ਦਲੀਲ ਅੱਗੇ ਕੋਈ ਟਿਕਦਾ ਨਹੀਂ ਸੀ ਹੁੰਦਾ, ਅਤੇ ਪਿਆਰੇ ਲਾਲ ਗਰਗ ਅਰਗਾ ਬੰਦਾ ਕਹਿੰਦਾ ਕਿ ਬਾਬਾ ਜਰਨੈਲ ਸਿੰਘ ਨੂੰ ਬੋਲਣਾ ਨਹੀਂ ਸੀ ਆਉਂਦਾ, ਦਮੁੱਖਾਂ ਕਹਿੰਦਾ ਸੀ। ਆਹ ਗੱਲਾਂ ਕੇਂਦਰੀ ਸਿੰਘ ਸਭਾ ਵਾਲਿਓ ਮਰ ਜਾਓ ਤੁਸੀਂ, ਵਿੱਚ ਬੈਠੇ ਸੁਣੀ ਗਏ, ਸ਼ਰਮ ਨਾ ਹੀ ਤੁਹਾਨੂੰ। ਅਗਲੀ ਗੱਲ, ਜਿਹੜਾ ਰੁਲਦੂ ਮਾਨਸਾ ਕਹਿੰਦਾ ਕਿ ਜਿਹੜੀ ਦੀਵਾਨ ਟੋਡਰਮੱਲ ਦੀ ਹਵੇਲੀ ਆ, ਮੈਨੂੰ ਦੁੱਖ ਹੋਇਆ ਬਣਾਉਣੀ ਆ, ਮੈਂ ਆਪਦੇ ਭੱਠੇ ਤੁੱਟਾਂ ਭੇਜੂ। ਐਡੀ ਨਹੀਂ ਮਰੀ ਕੌਮ ਵਾਲੇ ਰੁਲਦੂ ਮਾਨਸਾ ਜੀ, ਕੌਮ ਨੇ ਇੰਦਰਾ ਵੱਲੋਂ ਢਾਇਆ ਅਕਾਲ ਤਖ਼ਤ ਸਾਹਿਬ ਬਣਾ ਲਿਆ ਸੀ, ਸਰਕਾਰੀ ਅਕਾਲ ਤਖ਼ਤ ਸਾਹਿਬ ਉਹਨਾਂ ਨੇ ਪ੍ਰਵਾਨ ਨਹੀਂ ਸੀ ਕੀਤਾ ਆਪਦੀ ਦਸਾਂ ਨਹੁੰ ਦੀ ਕਮਾਈ ਨਾ, ਜਿਹੜੀ ਕੌਮ ਲੱਖਾਂ ਕਰੋੜਾਂ ਲੋਕਾਂ ਦੇ ਢਿੱਡ ਭਰ ਸਕਦੀ ਆ। ਇਹ ਤਾਂ ਕੋਈ ਸ਼ੱਕ ਨਹੀਂ ਵੀ ਸਾਡੀਆਂ ਕੇਂਦਰੀ ਸੰਸਥਾਵਾਂ ਕਮਜ਼ੋਰ ਹੋ ਗਈਆਂ, ਅਸੀਂ ਸ਼ਾਹ ਮੁਹੰਮਦ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਅਸੀਂ ਹਾਲੇ ਡਾਮਾ ਡੋਲ ਹਾਂ, ਪਰ ਇੱਡੇ ਵੀ ਨਹੀਂ ਹੈਗੇ, ਅਸੀਂ ਗਏ ਗੁਜ਼ਰੇ ਕਿ ਤੁਹਾਡੇ ਅੱਗੇ ਤੁਹਾਡੇ ਭੱਠੇ ਦੀਆਂ ਇੱਟਾਂ ਲਾਵਾਂਗੇ ਉੱਥੇ, ਉਹ ਨਾਲੇ ਤੁਸੀਂ ਐਵੇਂ ਵਾਧੂ ਨੰਬਰ ਬਣਾਉਣ ਲੱਗ ਗਏ। ਖੈਰ ਬਹੁਤ ਸਾਰੇ ਮੇਰੇ ਮਤਭੇਦ ਹੋ ਸਕਦੇ ਸ਼੍ਰੋਮਣੀ ਕਮੇਟੀ ਨਾਲ, ਪਰ ਉਹਦੇ ਸ਼੍ਰੋਮਣੀ ਕਮੇਟੀ ਕੰਮ ਕਰ ਰਹੀ ਆ, ਜਿਹੜਾ ਪੰਜਾਬ ਦਾ ਪੁਰਾਤੱਤਵ ਵਿਭਾਗ ਆ ਉਹਨੇ ਸਟੇਅ ਲਈ ਹੋਈ ਆ ਦਿੱਲੀ ਅਤੇ ਹਰਿਆਣਾ ਹਾਈਕੋਰਟ 'ਚ, ਇਹਦੀ ਆਖਰੀ ਤਰੀਕ 17 ਮਾਰਚ 2020 ਪਈ ਸੀ, ਉਹ ਤੋਂ ਬਾਅਦ ਕਰੋਨਾ ਵਾਲਾ ਕਾਲ ਚੱਲ ਪਿਆ, ਇਹ ਕੇਸ ਵਾਲੇ ਪੈਂਡਿੰਗ ਆ ਹਰਿਆਣਾ ਦਿੱਲੀ ਹਾਈਕੋਰਟ 'ਚ, ਇਹਦੀ ਲਾਸਟ ਤਰੀਕ ਮੈਂ ਤੁਹਾਨੂੰ ਦੱਸ ਦਿੰਦਾ 17 ਮਾਰਚ 2020 ਪਈ ਹੋਈ ਆ, ਇੰਡੀਅਨ ਐਕਸਪ੍ਰੈਸ ਪੜ੍ਹ ਲਿਓ, ਮੈਂ ਸਾਰੀ ਉਹ ਪੜ੍ਹ ਕੇ ਫੇਰ ਬੋਲ ਰਿਹਾ। ਇਸ ਲਈ ਤੁਸੀਂ ਵਾਧੂ ਨੰਬਰ ਨਾ ਬਣਾਓ, ਜਿੱਤੇ ਕੌਮ ਆਪਦੇ ਸਾਰੇ ਕੰਮ ਸਮਾਰ ਲਓ, ਰੋਦੂ ਮਾਨਸਾ ਜੀ ਜਿਹੜਾ ਤੁਹਾਡਾ ਕਰਨ ਵਾਲਾ ਕੰਮ ਆ, ਤੁਸੀਂ ਆਪਦਾ ਉਨਾ ਕੰਮ ਕਰੋ। ਤੁਸੀਂ ਗੁਰੂ ਗੋਬਿੰਦ ਸਿੰਘ ਦੀ ਸ਼ਖਸੀਅਤ ਬਾਰੇ ਤੁਸੀਂ ਕੀ ਜਾਣਦੇ ਹੋ? ਤੁਸੀਂ ਐਵੇਂ ਕਾਹਨ ਸਿੰਘ ਨਾਭਾ ਨਾ ਬਣੋ, ਤੁਹਾਡਾ ਜਿਹੜਾ ਤੁਸੀਂ ਉਹ ਕੰਮ ਕਰ ਰਹੇ ਹੋ, 3 ਖੇਤੀ ਕਾਨੂੰਨ ਆ ਜਿਹੜੇ ਉਹਨਾਂ 'ਤੇ ਲੜਾਈ ਲੜ ਰਹੇ ਹੋ, ਉਹ ਲੜਾਈ ਲੜੋ, ਉੱਧਰ ਧਿਆਨ ਦਿਓ। ਪਿੰਡਾਂ ਦੇ ਲੋਕ ਕੱਲ੍ਹ ਵੀ ਇੱਥੇ ਸੰਗਤਾਂ ਜਿਹੜੀਆਂ ਨੇ ਦਸਵੰਧ ਇਕੱਠਾ ਕਰ ਰਹੀਆਂ ਸੀ, ਘਰ ਘਰ ਜਾ ਕੇ ਲੋਕ ਦੇ ਰਿਹਾ, ਕੋਈ 50 ਦੇ ਰਿਹਾ, ਕੋਈ 100 ਦੇ ਰਿਹਾ, ਕੋਈ 500 ਦੇ ਰਿਹਾ, ਲੋਕ ਹਲੇ ਵੀ ਦਿਲੋਂ ਨਾਲ ਨੇ, ਪਰ ਤੁਸੀਂ ਆ ਕਿਹੜੇ ਰਾਹ ਪੈ ਗਏ? ਇਸ ਲਈ ਤੁਸੀਂ ਆਪਣੇ ਅੰਦਰ ਝਾਤੀ ਮਾਰੋ, ਬਹੁਤ ਕੁਝ ਰੁਲਦੂ ਮਾਨਸਾ ਜੀ ਤੁਹਾਡੇ ਬਾਰੇ ਬੋਲਿਆ ਜਾ ਸਕਦਾ, ਕਿਹਾ ਜਾ ਸਕਦਾ, ਤੁਸੀਂ ਹਰੇਕ ਤਾਂ ਚੱਕ ਕੇ ਥੋੜ੍ਹੇ ਦਿਨ ਹੋਏ ਪਹਿਲਾਂ ਤੁਹਾਡਾ ਲੈਕਚਰ ਸਾਡੇ 'ਤੇ ਪਰਚੇ ਆ, ਤੁਸੀਂ ਇਸ ਵਿੱਚ ਵੀ ਕਹਿੰਦੇ ਹੋ ਸਾਡੇ 'ਤੇ ਪਰਚੇ ਆ, ਮੇਰੇ ਪੋਤੇ 'ਤੇ ਪਰਚੇ ਆ, ਅਤੇ ਮੈਂ ਤਾਂ ਇੱਕੋ ਸਵਾਲ ਕਰਨਾ ਚਾਹੁੰਦਾ, ਲੱਖੇ ਸਧਾਣੇ ਦੇ ਭਰਾ 'ਤੇ ਪਰਚਾ ਨਹੀਂ ਸੀ ਕੋਈ, ਅਤੇ ਪੁਲਿਸ ਚੱਕ ਕੇ ਲੈ ਗਈ, ਉਹਦੇ ਲੈਟਰਿਨ ਰਾਹੀਂ ਖੂਨ ਆਉਂਦਾ ਰਿਹਾ, ਅਤੇ ਤੁਹਾਡੇ ਪੋਤੇ 'ਤੇ ਵੀ ਪਰਚਾ, ਤੁਹਾਡੇ 'ਤੇ ਪਰਚਾ, ਤੁਹਾਨੂੰ ਕਹਿੰਦੇ ਹੱਥ ਨਹੀਂ ਲਾਇਆ। ਸੋਚਿਓ ਅੰਦਰ ਝਾਤੀ ਮਾਰੇ, ਸਵਾਲ ਬਹੁਤ ਕੀਤੇ ਜਾ ਸਕਦੇ, ਜੇ ਸਾਡੇ ਗੁਰੂ 'ਤੇ ਸਵਾਲ ਚੁੱਕੋਗੇ ਨਾ ਇਹੋ ਜਿਹੀਆਂ ਗੱਲਾਂ ਕਰੋਗੇ ਤਾਂ ਬਹੁਤ ਕੁਝ ਬੋਲਿਆ ਜਾ ਸਕਦਾ, ਬੰਦੇ ਬਣ ਕੇ ਰਹੋ ਜਿਹੜਾ ਕੰਮ ਆ। ਅਤੇ ਮੈਂ ਤਾਂ ਕਹਿੰਦਾ ਵੀ ਅਸਲ ਦੇ ਵਿੱਚ ਸਾਡੇ ਅਸੀਂ ਇੰਨੇ ਧੜਿਆਂ 'ਚ ਵੰਡੇ ਗਏ, ਅਸੀਂ ਇੰਨੀਆਂ ਜਥੇਬੰਦੀਆਂ 'ਚ ਵੰਡੇ ਗਏ ਵੀ ਅੱਜ ਇਹੋ ਜਿਹਾ ਬੰਦਾ ਜਿਹੜਾ ਹੱਥ ਨੇ ਲਾਹਣ ਨਾ ਡਾਕੇ ਸੌਂਦਾ, ਤੁਸੀਂ ਆਪਦੀ ਇੱਕ ਵੀਡੀਓ 'ਚ ਕਿਹਾ ਸੀ ਵੀ ਮੈਂ ਤਾਂ ਭਾਈ ਇੱਥੇ ਜਦੋਂ ਸਿਆਲ ਹੁੰਦੀ ਆ ਠੰਡ ਲੱਗਦੀ ਆ, ਬੁੱਢੇ ਹੱਡ ਆ, ਅਤੇ ਮੈਨੂੰ ਲੱਗਦਾ 80-70 ਸੀਆਂ ਦੀ ਉੱਥੇ ਬੋਤਲ ਮਿਲ ਜਾਂਦੀ ਹੋ, ਰਾਤ ਨੂੰ ਤੁਸੀਂ ਟੱਫ ਲੈਂਦੇ ਹੋਵੋਗੇ ਤੜਕੇ ਉੱਠ ਕੇ ਗੁਰੂ ਗੋਬਿੰਦ ਸਿੰਘ ਉਂਗਲਾ ਚੁੱਕਦੇ ਹੋ, ਹੈ। ਇਸ ਲਈ ਮਾੜਾ ਮੋਟਾ ਆਪਦੇ ਅੰਦਰ ਝਾਤੀ ਮਾਰੋ, ਅੰਦਰ ਨੂੰ ਵੇਖੋ ਤੁਸੀਂ, ਤਾਂ ਕੇਂਦਰੀ ਸਿੰਘ ਸਭਾ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਕੇਂਦਰੀ ਸਿੰਘ ਸ਼ਬਦ ਵਿੱਚੋਂ ਕੱਢ ਦਿਓ, ਕੇਂਦਰੀ ਬੀੜੀ ਸਭਾ ਰੱਖ ਲਓ ਤੁਸੀਂ, ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਆ ਤੁਹਾਡੇ, ਵੀ ਆਹ ਹਾਲਾਤ, ਤੁਸੀਂ ਕੌਮ ਦੇ ਸ਼ਹੀਦਾਂ ਦਾ ਮਜ਼ਾਕ ਉਡਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਂਗਲ ਚੁੱਕੀ, ਅਤੇ ਤੁਸੀਂ ਉੱਥੇ ਖੋਤਿਆਂ ਨੂੰ ਬੈਠੇ ਸੁਣਦੇ ਰਹੇ। ਇਸ ਲਈ ਇਸ ਵੀਡੀਓ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ, ਰੁਲਦੂ ਮਾਨਸਾ ਜੀ, 3 ਖੇਤੀ ਕਾਨੂੰਨ, MSP, ਇਹ ਲੜਾਈ ਲੜਨ ਤੁਸੀਂ ਗਏ ਹੋ, ਇਹ ਲੜਾਈ ਲੜੋ, ਸੰਗਤ ਤੁਹਾਡੀ ਸਪੋਰਟ ਕਰ ਰਹੀ ਆ, ਜਿੰਨੇ ਜੋਗੇ ਅਸੀਂ ਵੀ ਕਹਿ ਰਹੇ ਹਾਂ ਭਾਈ ਠੀਕ ਹੈ, ਅੰਦੋਲਨ ਦੇ ਵਿੱਚ ਆਪਾਂ ਨੂੰ ਬਣਦਾ ਯੋਗਦਾਨ ਪਾਉਣਾ ਚਾਹੀਦਾ, ਅਤੇ ਤੁਸੀਂ ਗਾਹੇ ਬਗਾਹੇ ਸਿੱਖੀ ਨੂੰ ਟਾਰਗੇਟ ਕਰ ਰਹੇ ਹੋ, ਬੜਾ ਕੁਝ ਆ ਜੀ ਤਾਂ ਬੋਲਿਆ ਜਾ ਸਕਦਾ। ਇਸ ਲਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਬੇਨਤੀ ਕਰਦਾ ਜਿਹੜੇ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਦੇ, ਆਪੋ ਆਪਣੇ ਤਰੀਕੇ ਨਾਲ ਪੁੱਛੋ ਮਾਨਸਾ ਵਾਲੇ ਇਸ ਬਾਪੂ ਨੂੰ ਵੀ ਭਾਈ ਆਹ ਤੁਹਾਡੀ ਕੀ, ਤੁਸੀਂ ਤੁਹਾਡੀ ਆਹ ਜਵਲੀ ਮਾਰੀ ਤੁਸੀਂ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਨੇ, ਰਹਿਮਤਾਂ ਨੇ, ਜਿਨ੍ਹਾਂ ਨੇ ਵੀ ਗੁਰੂ ਗੋਬਿੰਦ ਸਿੰਘ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇਹੋ ਕਿਹਾ ਕਿ ਐਸਾ ਰਹਿਬਰ ਦੁਨੀਆਂ 'ਚ ਨਾ ਹੋਇਆ ਨਾ ਹੋਣਾ, ਅਤੇ ਸੜ ਜਾਣੀ ਚਾਹੀਦੀ ਉਹਨਾਂ ਲੋਕਾਂ ਦੀ ਜ਼ਬਾਨ ਜਿਹੜੇ ਗੁਰੂ ਗੋਬਿੰਦ ਸਿੰਘ ਦੀ ਕਰਤਾਰਕੁਸ਼ੀ ਕਰਨ ਦੀ ਕੋਸ਼ਿਸ਼ ਕਰਦੇ ਆ। ਮਾਲਕ ਰਹਿਮਤ ਕਰੇ, ਸਾਡੀ ਕੌਮ ਨੂੰ ਏਕਾ ਥਵਾਕ ਬਖਸ਼ੇ, ਤਾਂ ਜੋ ਇਹੋ ਜਿਹੇ ਲੋਕਾਂ ਦਾ ਅਸੀਂ ਮੂੰਹ ਭੰਨ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।